हेलो गाइस एंड ਵੈਲਕਮ ਬੈਕ ਟੂ ਵਿਸ਼ਾਲ ਡਿਜੀਟਲ ਕਲਾਸਿਸ। ਮੈਂ ਵਿਸ਼ਾਲ ਮੱਕੜ ਇੱਕ ਵਾਰੀ ਫਿਰ ਤੋਂ ਤੁਹਾਡੇ ਸਭ ਦਾ ਤਹਿ ਦਿਲੋਂ ਵੈਲਕਮ ਕਰਦਾ ਹਾਂ ਮੇਰੇ ਇਸ ਆਫੀਸ਼ੀਅਲੀ YouTube ਚੈਨਲ ਦੇ ਉੱਪਰ। ਤਾਂ ਗਾਇਸ ਨੀਲਿਟ ਚੰਡੀਗੜ੍ਹ ਦੇ ਵਿੱਚ ਡਾਟਾ ਐਂਟਰੀ ਆਪਰੇਟਰ ਅਤੇ ਕੰਪਿਊਟਰ ਆਪਰੇਟਰ ਦੀ ਵੈਕੈਂਸੀਜ਼ ਆਊਟ ਹੋ ਚੁੱਕੀਆਂ ਨੇ। ਔਰ ਗਾਇਜ਼ ਜੋ ਕੰਪਲੀਟ ਨੋਟੀਫਿਕੇਸ਼ਨ ਹੈ, ਜਿੰਨੇ ਵੀ ਤੁਹਾਡੇ ਮਨ ਦੇ ਵਿੱਚ ਡਾਊਟ ਹੈ, ਉਹ ਸਭ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਦੇਣੇ ਨੇ। ਇਸ ਲਈ ਧਿਆਨ ਨਾਲ ਦੇਖਿਆ ਜੇ ਵੀਡੀਓ ਨੂੰ, ਕਿਸੇ ਵੀ ਸਟੈਪ ਨੂੰ ਮਿਸ ਨਾ ਕਰਿਆ ਜੇ। ਦੋਸਤੋ ਅਗਰ ਆਪਾਂ ਗੱਲ ਕਰੀਏ ਤਾਂ ਇਹਨੂੰ ਆਪਾਂ ਐਡਵਾਂਸ ਦੇ ਵਿੱਚ ਜੋ ਇਹਦਾ ਐਪਲੀਕੇਸ਼ਨ ਫੋਰਮ ਹੈ ਉਹ ਨਹੀਂ ਅਪਲਾਈ ਕਰਨਾ। ਦੋਸਤੋ ਅੱਜ 8 ਅਪ੍ਰੈਲ ਹੈ, ਤਾਂ 12 ਅਪ੍ਰੈਲ ਨੂੰ ਦੋਸਤੋ ਇਹਦਾ ਤੁਹਾਡਾ ਜੋ ਐਪਲੀਕੇਸ਼ਨ ਫੋਰਮ ਹੈ ਉਹ ਤੁਸੀਂ ਡਾਇਰੈਕਟ ਉਸੇ ਦਿਨ ਹੀ ਫਿਲ ਕਰਨਾ ਹੈ ਜਿਸ ਦਿਨ ਤੁਹਾਡਾ ਟਾਈਪਿੰਗ ਟੈਸਟ ਹੋਏਗਾ। ਠੀਕ ਹੈ, ਉਹ ਆਪਾਂ ਡਿਸਕਸ ਕਰਦੇ ਹਾਂ ਅੱਗੇ ਚੱਲ ਕੇ। ਬਸ ਮੈਂ ਤੁਹਾਨੂੰ ਇੱਕ ਵਾਰੀ ਦੱਸਤਾ ਇਹ ਗੱਲ ਨੂੰ ਕਿ ਜੋ ਆਪਾਂ ਇਹਦੇ ਵਾਸਤੇ ਜੋ ਐਡਵਾਂਸ ਦੇ ਵਿੱਚ ਐਪਲੀਕੇਸ਼ਨ ਫੋਰਮ ਫਿਲ ਨਹੀਂ ਕਰਨਾ। ਦੋਸਤੋ ਸਭ ਤੋਂ ਪਹਿਲਾਂ ਇਹ ਆਪਣੀ ਜਿਹੜੀਆਂ ਨੇ ਉਹ ਆਫੀਸ਼ੀਅਲੀ ਵੈਬਸਾਈਟ ਹੈ nilit.government.in/chandigarh/recruitment 'ਤੇ ਜਾ ਕੇ ਆਪਾਂ ਅਪਲਾਈ ਕਰ ਸਕਦੇ ਹਾਂ। ਦੋਸਤੋ ਜੋ ਐਪਲੀਕੇਸ਼ਨ ਫੋਰਮ ਹੈ ਉਹ ਤੁਹਾਨੂੰ ਮਿਲ ਜਾਏਗਾ ਐਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਦੋਸਤੋ ਐਕਚੁਅਲ ਦੇ ਵਿੱਚ ਗੱਲ ਇਹ ਹੈ ਕਿ ਆਪਣਾ ਜੋ ਐਪਲੀਕੇਸ਼ਨ ਫੋਰਮ ਤੁਸੀਂ ਹਾਰਡ ਕਾਪੀ ਨਿਕਾਲ ਕੇ ਜੋ ਫਿਲ ਕਰਕੇ ਆਪਣੇ ਸਾਰੇ ਡਾਕੂਮੈਂਟ ਜਿਹੜੇ ਨਾਲ ਤੁਸੀਂ ਅਟੈਚ ਕਰਕੇ ਔਰ ਪਲੱਸ ਦੋਸਤੋ ਤੁਸੀਂ ਸਾਰੇ ਓਰੀਜਨਲ ਸਰਟੀਫਿਕੇਟ ਵੀ ਨਾਲ ਲੈ ਕੇ ਜਾਣੇ ਨੇ। ਟਾਈਪਿੰਗ ਟੈਸਟ ਵਾਲੇ ਦਿਨ ਹੀ 12 ਅਪ੍ਰੈਲ ਯਾਨੀ ਕਿ 4 ਦਿਨ ਬਾਅਦ ਹੀ ਤੁਹਾਡਾ ਟਾਈਪਿੰਗ ਟੈਸਟ ਹੋਏਗਾ। ਦੋਸਤੋ ਜੋ ਐਪਲੀਕੇਸ਼ਨ ਫੋਰਮ ਹੈ ਉਹ ਵੀ ਤੁਹਾਡਾ ਉਸੇ ਦਿਨ ਹੀ ਨੀਲਿਟ ਚੰਡੀਗੜ੍ਹ ਐਟ ਰੂਪਨਗਰ ਯਾਨੀ ਕਿ ਰੋਪੜ ਤੁਸੀਂ ਜਾਣਾ ਹੈ 12 ਅਪ੍ਰੈਲ ਨੂੰ ਸੁਬਾਹ 10 ਤੋਂ ਦੁਪਹਿਰੇ 1 ਵਜੇ ਦੇ ਵਿੱਚ ਤੁਸੀਂ ਕੀ ਉੱਥੇ ਫੀਸ ਪੇ ਕਰਨੀ ਹੋਏਗੀ। ਉਹਨਾਂ ਦਾ ਆਪਣਾ ਇੱਕ ਬੈਂਕ ਹੋਏਗਾ, ਉੱਥੇ ਫੀਸ ਪੇ ਕਰਨੀ ਹੋਏਗੀ। ਐਪਲੀਕੇਸ਼ਨ ਫੋਰਮ, ਆਪਣੇ ਸਰਟੀਫਿਕੇਟ, ਹੋਰ ਵੀ ਨੈਸੈਸਰੀ ਡਾਕੂਮੈਂਟ ਜੋ ਆਪਾਂ ਡਿਸਕਸ ਕਰਾਂਗੇ ਅੱਗੇ, ਉਹ ਸਭ ਕੁਝ ਨਾਲ ਲੈ ਕੇ ਜਾਣਾ ਨੇ ਉਸੇ ਦਿਨ ਹੀ। ਔਰ ਉਸੇ ਦਿਨ ਦੋਸਤੋ 10:45 ਸੁਬਾਹ 10:45 ਤੋਂ ਬਾਅਦ ਤੁਹਾਡਾ ਜਿਹੜਾ ਉਹ ਟਾਈਪਿੰਗ ਟੈਸਟ ਵੀ ਨਾਲ ਦੇ ਨਾਲ ਹੀ ਹੋ ਜਾਏਗਾ। ਠੀਕ ਹੈ, ਯਾਨੀ ਕਿ ਐਡਵਾਂਸ ਦੇ ਵਿੱਚ ਆਪਾਂ ਕੁਝ ਨਹੀਂ ਕਰਨਾ। ਬਸ ਅੱਜ ਤੋਂ 4 ਦਿਨ ਬਾਅਦ ਆਪਾਂ ਕੀ ਹੈ ਆਪਣੀ ਜੋ ਹੈ ਉਹ ਡਾਕੂਮੈਂਟ ਨਾਲ ਲੈ ਕੇ, ਐਪਲੀਕੇਸ਼ਨ ਫੋਰਮ ਨਾਲ ਲੈ ਕੇ ਉੱਥੇ ਜਾ ਕੇ ਆਪਾਂ ਫੀਸ ਵਗੈਰਾ ਪੇ ਕਰਕੇ ਨਾਲ ਟਾਈਪਿੰਗ ਟੈਸਟ ਆਪਾਂ ਦੇ ਦੇਣਾ ਹੈ। ਠੀਕ ਹੈ, ਉਹ ਆਪਾਂ ਅੱਗੇ ਡਿਸਕਸ ਕਰਾਂਗੇ, ਇਸ ਲਈ ਤੁਸੀਂ ਅੱਗੇ ਬਣੇ ਰਹੋ। ਦੋਸਤੋ ਆਪਾਂ ਗੱਲ ਕਰਦੇ ਹਾਂ ਜੋ ਨੀਲਿਟ ਚੰਡੀਗੜ੍ਹ ਦੇ ਵਾਸਤੇ ਜੋ ਆਪਾਂ ਫੀਸ ਪੇ ਕਰਨੀ ਹੈ ਉਹ ਕਿੰਨੀ ਫੀਸ ਪੇ ਕਰਨੀ ਹੈ। ਦੋਸਤੋ SC ST PWD ਔਰ ਵੋਮਨ ਦੇ ਵਾਸਤੇ 250 ਰੁਪਇਆ ਔਰ ਜਨਰਲ EVS ਦੇ ਵਾਸਤੇ 500 ਰੁਪਇਆ ਪੇ ਕਰਨਾ ਪਏਗਾ। ਦੋਸਤੋ ਉੱਥੇ ਜਾ ਕੇ ਹੀ ਆਪਾਂ ਫੀਸ ਪੇ ਕਰਨੀ ਹੈ। ਡਿਮਾਂਡ ਡਰਾਫਟ ਬਣਾਉਣਾ ਪੜੇਗਾ ਦੋਸਤੋ ਨੀਲਿਟ ਚੰਡੀਗੜ੍ਹ ਪੇਏਬਲ ਐਟ ਰੋਪੜ ਦੇ ਨਾਮ ਦਾ। ਠੀਕ ਹੈ, ਇਹ ਗੱਲ ਧਿਆਨ ਰੱਖਿਆ ਜੇ। ਬਾਕੀ ਤੁਹਾਨੂੰ ਉੱਥੇ POS ਮਸ਼ੀਨ ਮਿਲ ਜੇਗੀ, ਤੁਸੀਂ ਉੱਥੇ ਡੈਬਿਟ ਅਤੇ ਕ੍ਰੈਡਿਟ ਕਾਰਡ ਵੀ ਯੂਜ਼ ਕਰ ਸਕਦੇ ਹੋ ਤੁਸੀਂ ਫੀਸ ਪੇ ਕਰਨ ਵਾਸਤੇ। ਦੋਸਤੋ ਅਗਲਾ ਜੋ ਆਪਣਾ ਇੰਪੋਰਟੈਂਟ ਪੁਆਇੰਟ ਹੈ ਉਹ ਆਪਾਂ ਡਿਸਕਸ ਕਰ ਲੈਂਦੇ ਹਾਂ ਕਿ ਤੁਹਾਡਾ ਜਿੰਨੇ ਵੀ ਡਾਕੂਮੈਂਟ ਵਗੈਰਾ ਹੈ ਉਹ ਬਿਲਕੁਲ ਰੀਅਲ ਹੋਣੇ ਚਾਹੀਦੇ ਨੇ। ਔਰ ਇਹਦੇ ਵਾਸਤੇ ਆਪਣੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਆਪਾਂ ਅੱਗੇ ਡਿਸਕਸ ਕਰਾਂਗੇ। ਉਹ ਪੋਸਟ ਕੁਆਲੀਫਿਕੇਸ਼ਨ ਜੋ ਐਕਸਪੀਰੀਅੰਸ ਹੈ ਉਹ ਨੈਸੈਸਰੀ ਨਹੀਂ ਹੈਗਾ। ਠੀਕ ਹੈ, ਇਹ ਗੱਲ ਧਿਆਨ ਰੱਖਿਆ ਜੇ, ਆਪਾਂ ਅੱਗੇ ਡਿਸਕਸ ਕਰਾਂਗੇ। ਬਸ ਤੁਸੀਂ ਇਹ ਗੱਲ ਧਿਆਨ ਰੱਖੋ, 8ਵਾਂ ਪੁਆਇੰਟ ਜੋ ਆਪਣੇ ਸਾਹਮਣੇ ਦੇ ਰੱਖਿਆ ਹੈ ਕਿ ਐਪਲੀਕੇਸ਼ਨ ਫੋਰਮ ਜਿਹੜਾ ਆਪਣਾ 12 ਅਪ੍ਰੈਲ ਨੂੰ ਹੀ ਸਬਮਿਟ ਕਰਨਾ ਹੈ ਔਰ ਉਸੇ ਦਿਨ ਤੁਸੀਂ ਆਪਣੇ ਜੋ ਓਰੀਜਨਲ ਸਰਟੀਫਿਕੇਟ ਹੈ ਉਹ ਨਾਲ ਲੈ ਕੇ ਹੀ ਜਾਣੇ ਨੇ। ਠੀਕ ਹੈ, ਉੱਥੇ ਹੀ ਚੈੱਕ ਹੋ ਕੇ ਉੱਥੇ ਹੀ ਤੁਹਾਡਾ ਜਿਹੜਾ ਟਾਈਪਿੰਗ ਟੈਸਟ ਵੀ ਹੋ ਜਾਣਾ ਹੈ। ਠੀਕ ਹੈ ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਆਪਾਂ ਕਿਹੜੇ ਡਾਕੂਮੈਂਟ ਨਾਲ ਲੈ ਕੇ ਜਾਣੇ ਨੇ ਜੋ ਕਿ ਸੈਲਫ ਅਟੈਸਟਡ ਹੋਣੇ ਚਾਹੀਦੇ ਨੇ। ਮਤਲਬ ਕਿ ਓਰੀਜਨਲ ਵੀ ਨਾਲ ਲੈ ਕੇ ਜਾਣੇ ਨੇ ਟਾਈਪਿੰਗ ਟੈਸਟ ਵਾਲੇ ਦਿਨ 12 ਅਪ੍ਰੈਲ ਨੂੰ, ਔਰ ਆਪਣੀਆਂ ਸੈਲਫ ਅਟੈਸਟਡ ਫੋਟੋ ਕਾਪੀਜ਼ ਵੀ ਨਾਲ ਲੈ ਕੇ ਜਾਣੀਆਂ ਨੇ। ਠੀਕ ਹੈ, ਸਭ ਤੋਂ ਪਹਿਲਾਂ ਦੋਸਤੋ ਜੋ ਆਪਣੀ ਐਪਲੀਕੇਸ਼ਨ ਫੀਸ ਪੇ ਕਰਨੀ ਹੈ ਉਹਦਾ ਬੈਂਕ ਡਰਾਫਟ ਜਿਹੜਾ ਬਣਾਉਣਾ ਹੈ ਉਹ ਤੁਸੀਂ ਉੱਥੇ ਜਾ ਕੇ ਬਣਾਉਣਾ ਹੈ। ਠੀਕ ਹੈ, SC ST ਦਾ ਸਰਟੀਫਿਕੇਟ ਤੁਸੀਂ ਆਪਣੇ ਘਰੋਂ ਲੈ ਕੇ ਜਾਣਾ ਹੈ, ਮੈਟ੍ਰਿਕ ਦਾ ਸਰਟੀਫਿਕੇਟ ਨਾਲ ਲੈ ਕੇ ਜਾਣਾ ਹੈ, ਆਪਣੇ ਡਿਗਰੀ ਸਰਟੀਫਿਕੇਟ ਨਾਲ ਲੈ ਕੇ ਜਾਣੇ ਨੇ, ਆਪਣੇ ਅਗਰ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਉਹ ਵੀ ਸਰਟੀਫਿਕੇਟ ਨਾਲ ਲੈ ਕੇ ਹੀ ਜਾਣਾ ਹੈ ਤੁਹਾਨੂੰ। ਔਰ ਦੋਸਤੋ ਧਿਆਨ ਰੱਖੋ ਆਪਣੀ ਜੋ ਆਧਾਰ ਕਾਪੀ ਯਾਨੀ ਕਿ ਆਧਾਰ ਕਾਰਡ, ਪੈਨ ਕਾਰਡ ਅਤੇ ਬੈਂਕ ਜਿਹੜੀ ਪਾਸਬੁੱਕ ਹੁੰਦੀ ਹੈ ਉਹ ਵੀ ਤੁਸੀਂ ਜ਼ਰੂਰ ਨਾਲ ਲੈ ਕੇ ਜਾਣੀ ਨੇ। ਇਹ ਸਭ ਧਿਆਨ ਰੱਖੋ। ਔਰ ਐਪਲੀਕੇਸ਼ਨ ਫੋਰਮ ਦੇ ਉੱਪਰ ਦੋਸਤੋ ਤੁਹਾਡੀ ਜੋ ਰੀਸੈਂਟ ਪਾਸਪੋਰਟ ਸਾਈਜ਼ ਫੋਟੋਗ੍ਰਾਫ ਹੈ ਉਹ ਵੀ ਨਾਲ ਤੁਸੀਂ ਚਿਪਕਾਣੀ ਹੈ। ਆਈ ਹੋਪ ਤੁਸੀਂ ਨਾਲ ਹੀ ਲੈ ਕੇ ਜਾਓ। ਠੀਕ ਹੈ, ਆਈ ਥਿੰਕ ਤੁਹਾਨੂੰ ਨਾਲ ਲੈ ਕੇ ਜਾਣੀ ਚਾਹੀਦੇ ਨੇ। ਔਰ ਦੋਸਤੋ ਐਪਲੀਕੇਸ਼ਨ ਫੋਰਮ ਜੋ ਤੁਹਾਨੂੰ ਐਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਉਹਦੇ ਨਾਲ ਜੋ ਆਪਣੇ ਸੈਲਫ ਅਟੈਸਟਡ ਫੋਟੋ ਕਾਪੀਜ਼ ਹੈ ਆਪਣੀ ਕੁਆਲੀਫਿਕੇਸ਼ਨ ਦੇ ਉਹ ਚਿਪਕਾਣੇ ਬਿਲਕੁਲ ਨਹੀਂ ਭੁੱਲਣੇ, ਨਹੀਂ ਤਾਂ ਰਿਜੈਕਟ ਹੋ ਜਾਏਗਾ। ਠੀਕ ਹੈ, ਇਹ ਗੱਲ ਧਿਆਨ ਰੱਖਣਾ ਹੈ।
और गाइस अगर ਆਪਾਂ ਗੱਲ ਕਰੀਏ ਤਾਂ ਉਸ ਤੋਂ ਇਲਾਵਾ ਤੁਸੀਂ ਕੋਰੀਅਰ ਨਾਲ ਜਾਂ ਫਿਰ ਬਾਈ ਪੋਸਟ ਜੋ ਹੈ ਉਹ ਤੁਸੀਂ ਆਪਣਾ ਐਪਲੀਕੇਸ਼ਨ ਫਾਰਮ ਨਹੀਂ ਭੇਜਣਾ, ਬਸ ਉਸੇ ਦਿਨ ਹੀ ਤੁਸੀਂ ਨਾਲ ਹੀ ਲੈ ਕੇ ਜਾਣਾ ਹੈ। ਠੀਕ ਹੈ, ਸਾਰੇ ਡਾਕੂਮੈਂਟ। ਦੋਸਤੋ ਡਾਟਾ ਐਂਟਰੀ ਓਪਰੇਟਰ ਜਿਹੜੀ ਵੈਕੈਂਸੀ ਹੈ ਉਹਦਾ ਜੋ ਸਿਲੈਕਸ਼ਨ ਪ੍ਰੋਸੀਜਰ ਕੀ ਹੋਏਗਾ, ਸਿੰਪਲ ਤੁਹਾਡਾ ਟਾਈਪਿੰਗ ਟੈਸਟ ਹੋਣਾ ਹੈ ਇੰਗਲਿਸ਼ ਦੇ ਵਿੱਚ 10 ਮਿੰਟ ਦਾ, ਉਹ ਤੁਹਾਡੀ ਸਿਲੈਕਸ਼ਨ ਹੋ ਜਾਏਗੀ। ਉਸੇ ਬੇਸਡ ਤੁਹਾਡੇ ਕਿੰਨੇ ਵਰਡ ਪਰ ਮਿੰਟ ਜਿਹੜੇ ਠੀਕ ਹੋਣਗੇ ਉਸੇ 'ਤੇ ਡਿਪੈਂਡ ਕਰਦਾ ਹੈ ਤੁਹਾਡੀ ਜੋ ਮੈਰਿਟ ਬਣੇਗੀ। ਔਰ ਕੰਪਿਊਟਰ ਓਪਰੇਟਰ ਦੇ ਵਾਸਤੇ ਦੋਸਤੋ ਜੋ ਵੈਕੈਂਸੀ ਹੈ ਉਹਦੇ ਵਾਸਤੇ ਤੁਹਾਡਾ 15 ਮਾਰਕਸ ਦੀ ਜਿਹੜੀ ਹੈ ਉਹ ਪ੍ਰੈਜੈਂਟੇਸ਼ਨ ਹੋਏਗੀ ਔਰ 15 ਮਾਰਕਸ ਦਾ ਦੋਸਤੋ ਤੁਹਾਡਾ ਇੰਟਰਵਿਊ ਹੋਏਗਾ। ਠੀਕ ਹੈ, ਇਹ ਗੱਲ ਧਿਆਨ ਰੱਖਿਆ ਜੇ। ਦੋਵਾਂ ਵੈਕੈਂਸੀਆਂ ਦੇ ਵਾਸਤੇ ਮੈਂ ਤੁਹਾਨੂੰ ਦੱਸਤਾ ਜੋ ਵੀ ਆਪਾਂ ਨੂੰ ਚਾਹੀਦਾ ਹੈ। ਔਰ ਦੋਸਤੋ ਐਪਲੀਕੇਸ਼ਨ ਫਾਰਮ ਦੇ ਵਿੱਚ ਆਪਣਾ ਈਮੇਲ ਆਈਡੀ ਮੋਬਾਈਲ ਨੰਬਰ ਭਰਨਾ ਨਹੀਂ ਭੁੱਲਣਾ, ਇਹ ਬਹੁਤ ਜ਼ਰੂਰੀ ਹੈ। ਠੀਕ ਹੈ, ਨਹੀਂ ਤਾਂ ਤੁਹਾਨੂੰ ਉੱਥੇ ਮਤਲਬ ਕਿ ਕੋਈ ਮੈਸੇਜ ਵਗੈਰਾ ਆਉਣਾ ਹੁੰਦਾ ਹੈ ਤਾਂ ਉਹ ਜ਼ਰੂਰੀ ਹੈ। ਠੀਕ ਹੈ, ਤੁਹਾਨੂੰ ਕੋਈ ਵੀ ਕੁਆਇਰੀ ਹੋਏ ਤਾਂ ਤੁਹਾਡਾ ਇਹਨਾਂ ਦਾ ਜੋ ਆਫੀਸ਼ੀਅਲੀ ਨੰਬਰ ਹੈ ਉੱਥੇ ਤੁਸੀਂ ਸਵੇਰ 10 ਤੋਂ 1 ਵਜੇ ਤੱਕ, 2 ਤੋਂ 5 ਵਜੇ ਤੱਕ ਮੰਡੇ ਟੂ ਫਰਾਈਡੇ ਕਾਲ ਕਰ ਸਕਦੇ ਹੋ, ਪੁੱਛ ਸਕਦੇ ਹੋ। ਠੀਕ ਹੈ, ਹੁਣ ਦੋਸਤੋ ਆਪਾਂ ਗੱਲ ਕਰ ਲੈਂਦੇ ਹਾਂ ਜੋ ਆਪਣੀ ਤਨਖਾਹ ਮਿਲੇਗੀ, ਜੋ ਸੈਲਰੀ ਮਿਲੇਗੀ ਦੋਸਤੋ ਡਾਟਾ ਐਂਟਰੀ ਓਪਰੇਟਰ ਦੇ ਵਾਸਤੇ 11,000 ਸੈਲਰੀ ਹੈ। ਬਟ ਦੋਸਤੋ EPF ਜੋ ਕੱਟ ਹੁੰਦਾ ਹੈ 1,058 ਰੁਪਏ, ਉਸ ਕਰਕੇ ਆਪਾਂ ਨੂੰ ਇਨ ਹੈਂਡ 9942 ਰੁਪਏ ਮਿਲਣਗੇ। ਔਰ ਕੰਪਿਊਟਰ ਓਪਰੇਟਰ ਦੀ 12,641 ਤੁਹਾਡੀ ਸੈਲਰੀ ਹੋਏਗੀ। EPF ਦੋਸਤੋ ਜੋ ਬਾਅਦ ਵਿੱਚ ਆਪਾਂ ਨੂੰ ਮਿਲ ਜਾਂਦਾ, ਯਾਨੀ ਕਿ ਕੁਛ ਆਪਣੀ ਅਮਾਊਂਟ ਜਿਹੜੀ ਹੈ ਉਹ ਸੇਵ ਹੁੰਦੀ ਰਹਿੰਦੀ ਹੈ। 1,215 ਰੁਪਏ ਕੱਟ ਹੋ ਜਾਣਗੇ ਔਰ 11,426 ਰੁਪਏ ਆਪਣੀ ਕੰਪਿਊਟਰ ਓਪਰੇਟਰ ਦੀ ਤੁਹਾਡੀ ਇਨ ਹੈਂਡ ਸੈਲਰੀ ਹੋਵੇਗੀ। ਦੋਸਤੋ ਅਗਰ ਆਪਾਂ ਗੱਲ ਕਰੀਏ ਇਸ ਤੋਂ ਇਲਾਵਾ ਜੋ ਆਪਣੀ ਕੁਆਲੀਫਿਕੇਸ਼ਨ ਆਪਾਂ ਦੇਖ ਲੈਂਦੇ ਹਾਂ, ਜੋ ਆਪਣੀ ਕੁਆਲੀਫਿਕੇਸ਼ਨ ਕੀ ਦੇ ਰੱਖੀ ਹੈ ਦੋਸਤੋ। ਜੋ ਆਪਣੀ ਡਾਟਾ ਐਂਟਰੀ ਓਪਰੇਟਰ ਵਾਸਤੇ ਜੋ ਆਪਣੀ ਕੁਆਲੀਫਿਕੇਸ਼ਨ ਹੋਏਗੀ ਉਹ ਹੋਏਗੀ ਤੁਹਾਡੇ ਸਾਹਮਣੇ, ਆ ਦੇਖੋ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੋ 10 ਵੈਕੈਂਸੀਆਂ ਨੇ ਡਾਟਾ ਐਂਟਰੀ ਓਪਰੇਟਰ ਦੀਆਂ, ਜਿਹਦੇ ਵਿੱਚੋਂ ਪਟਿਆਲਾ ਦੇ ਵਿੱਚ 4 ਹੈ, ਜਲੰਧਰ ਦੇ ਵਿੱਚ 3 ਹੈ, ਅੰਮ੍ਰਿਤਸਰ ਦੇ ਵਿੱਚ 1 ਹੈ, ਕਪੂਰਥਲੇ ਵਿੱਚ 1 ਹੈ ਔਰ ਨਵਾਂ ਸ਼ਹਿਰ ਦੇ ਵਿੱਚ 1 ਹੈਗੀ ਹੈ। 11,000 ਸੈਲਰੀ ਦੋਸਤੋ। ਵੈਸੇ ਤਾਂ ਇਹ 31/12/2022 ਤੱਕ ਕੰਟਰੈਕਚੁਅਲ ਹੁੰਦੀ ਹੈ, ਜੋ ਪ੍ਰੋਜੈਕਟ ਰਹੇਗਾ 31/12/2022 ਤੱਕ। ਪਰ ਦੋਸਤੋ ਇੱਥੇ ਮੈਨੂੰ ਕਾਫੀ ਜ਼ਿਆਦਾ ਇਹੋ ਜਿਹੇ ਸਟੂਡੈਂਟ ਜਾਣਦੇ ਹੈ ਜੋ ਪਰਮਾਨੈਂਟ ਵੀ ਹੋ ਚੁੱਕੇ ਨੇ ਇੱਥੇ। ਠੀਕ ਹੈ, ਮਤਲਬ ਕਿ ਆਲਮੋਸਟ ਸਾਰੇ ਜਾਣੇ ਜਿਹੜੇ ਆ 99% ਜਿਹੜੇ ਉਹ ਪਰਮਾਨੈਂਟ ਹੋ ਜਾਂਦੇ ਆ ਇੱਥੇ। ਠੀਕ ਹੈ, ਤੁਹਾਡੀ ਜੋ ਕੁਆਲੀਫਿਕੇਸ਼ਨ ਜਿਹੜੀ ਚਾਹੀਦੀ ਹੈ ਉਹ ਗ੍ਰੈਜੂਏਸ਼ਨ ਡਿਗਰੀ ਚਾਹੀਦੀ ਹੈ ਪਲੱਸ 1 ਸਾਲ ਦਾ ਆਪਣਾ ਕੰਪਿਊਟਰ ਦਾ ਕੋਰਸ ਕੋਈ ਵੀ ਚਾਹੀਦਾ ਹੈ। ਠੀਕ ਹੈ, ਯਾਨੀ ਕਿ ਅਗਰ ਮੰਨ ਲਓ ਤੁਸੀਂ ਡਿਪਲੋਮਾ ਕੀਤਾ ਹੈ ਕੰਪਿਊਟਰ ਦੇ ਵਿੱਚ ਤਾਂ ਤੁਸੀਂ ਇਹਨੂੰ ਆਰਾਮ ਨਾਲ ਪੜ੍ਹ ਸਕਦੇ ਹੋ, ਗ੍ਰੈਜੂਏਸ਼ਨ ਪਲੱਸ 1 ਸਾਲ ਦਾ ਕੰਪਿਊਟਰ ਕੋਰਸ। ਠੀਕ ਹੈ, ਤੁਹਾਨੂੰ ਡਾਟਾ ਐਂਟਰੀ ਓਪਰੇਟਰ ਦਾ ਕੰਮ ਆਉਣਾ ਚਾਹੀਦਾ ਹੈ, ਇੰਗਲਿਸ਼ ਲੈਂਗੁਏਜ ਦੀ ਮਤਲਬ ਥੋੜ੍ਹੀ ਬਹੁਤੀ ਨੌਲੇਜ ਹੋਣੀ ਚਾਹੀਦੀ ਹੈ, 25 ਵਰਡ ਪਰ ਮਿੰਟ ਦੀ ਸਪੀਡ ਹੋਣੀ ਤੁਹਾਡੀ ਜ਼ਰੂਰੀ ਹੈ ਡਾਟਾ ਐਂਟਰੀ ਓਪਰੇਟਰ ਦੇ ਵਾਸਤੇ। ਦੋਸਤੋ ਅਗਰ ਆਪਾਂ ਗੱਲ ਕਰੀਏ ਤਾਂ ਏਜ ਜੋ ਹੈ 18 ਤੋਂ 37 ਸਾਲ ਹੀ ਰਹੇਗੀ ਔਰ 10th ਵਿੱਚ ਪੰਜਾਬੀ ਪਾਸ ਹੋਣੀ ਜ਼ਰੂਰੀ ਹੈ। ਦੋਸਤੋ ਉਸੇ ਤਰ੍ਹਾਂ ਹੀ ਆਪਾਂ ਗੱਲ ਕਰ ਲੈਂਦੇ ਹਾਂ ਜੋ ਆਪਣਾ ਕੰਪਿਊਟਰ ਓਪਰੇਟਰ ਦੀ ਜੋ ਵੈਕੈਂਸੀ ਹੈ ਦੋਸਤੋ, ਉਹਦੀ ਆਪਣੀ ਕੀ ਕੁਆਲੀਫਿਕੇਸ਼ਨ ਰਹੇਗੀ। ਹਾਂਜੀ ਦੋਸਤੋ, ਕੰਪਿਊਟਰ ਓਪਰੇਟਰ ਦੀ ਸਿਰਫ ਇੱਕੋ ਹੀ ਵੈਕੈਂਸੀ ਹੈ, ਇਹ ਗੱਲ ਧਿਆਨ ਰੱਖਿਆ ਜੇ। ਇਹ ਮੋਹਾਲੀ ਦੇ ਵਿੱਚ ਤੁਹਾਡੀ ਪੋਸਟਿੰਗ ਹੋਏਗੀ 12,641 ਔਰ 6 ਮੰਥ ਦਾ ਡਿਊਰੇਸ਼ਨ ਹੋਏਗਾ ਅਪੁਆਇੰਟਮੈਂਟ ਤੋਂ। ਬਟ ਤੁਹਾਨੂੰ ਦੱਸਿਆ ਸੀ ਮੈਂ ਕਿ ਇਹਦੇ ਵਿੱਚ ਆਪਾਂ ਪਰਮਾਨੈਂਟ ਵੀ ਹੋ ਸਕਦੇ ਹਾਂ। +2 ਮੰਗੀ ਗਈ ਹੈ ਔਰ 6 ਮੰਥ ਦਾ ਕੰਪਿਊਟਰ ਕੋਰਸ ਮੰਗਿਆ ਗਿਆ ਹੈ। ਅਗਰ ਇਹ ਨਹੀਂ ਹੈਗਾ ਤਾਂ ਔਰ ਦਾ ਆਪਸ਼ਨ ਦਿੱਤਾ ਹੋਇਆ, ਯਾਨੀ ਕਿ +2 ਜਾਂ ਫਿਰ ਨੀਲਿਟ ਦਾ ਜਿਹੜਾ ਉਹ ਲੈਵਲ ਦਾ ਕੋਰਸ ਹੁੰਦਾ ਹੈ ਉਹ ਮੰਗਿਆ ਗਿਆ ਹੈ। ਠੀਕ ਹੈ, ਯਾਨੀ ਕਿ ਦੋਸਤੋ +2 ਤੋਂ ਬਾਅਦ ਤੁਹਾਡਾ ਜਿਹੜਾ ਕੋਈ ਵੀ ਕੰਪਿਊਟਰ ਕੋਰਸ ਜਿਹੜਾ ਉਹਦੇ ਵਿੱਚ ਚੱਲ ਜਾਏਗਾ। ਠੀਕ ਹੈ, ਕੋਈ ਐਕਸਪੀਰੀਅੰਸ ਨਹੀਂ ਮੰਗਿਆ, ਨਿਲ ਹੈ। ਠੀਕ ਹੈ, ਬਿਲਕੁਲ। ਔਰ ਅਗਰ ਆਪਾਂ ਦੋਸਤੋ ਗੱਲ ਕਰੀਏ ਇਹਦੇ ਵਿੱਚ ਆਪਣੀ ਜੋ ਏਜ ਹੈ ਉਹ 35 ਸਾਲ ਰਹੇਗੀ, ਇਹ ਗੱਲ ਤੁਸੀਂ ਜ਼ਰੂਰ ਧਿਆਨ ਰੱਖਣੀਆਂ ਨੇ। ਔਰ ਹਫਤੇ ਦੇ ਵਿੱਚ 6 ਦਿਨ ਤੁਹਾਨੂੰ ਕੰਮ 'ਤੇ ਬੁਲਾਇਆ ਜਾਏਗਾ। ਠੀਕ ਹੈ ਦੋਸਤੋ, ਇਹ ਸੀ ਆਪਣਾ A to Z ਨੋਟੀਫਿਕੇਸ਼ਨ। ਆਈ ਹੋਪ ਤੁਸੀਂ ਸਮਝ ਗਏ ਹੋਵੋਗੇ ਸਭ ਕੁਛ। ਲਾਈਕ ਅਤੇ ਸ਼ੇਅਰ ਕਰੋ ਵੀਡੀਓ ਨੂੰ ਔਰ ਨਵੇਂ ਹੋ ਚੈਨਲ ਦੇ ਉੱਪਰ ਤਾਂ ਸਬਸਕ੍ਰਾਈਬ ਕਰ ਲਿਆ ਜੇ ਤਾਂ ਕਿ ਆਉਣ ਵਾਲੀਆਂ ਫਰਦਰ ਵੀਡੀਓ ਵੀ ਤੁਹਾਨੂੰ ਇਸੇ ਤਰ੍ਹਾਂ ਹੀ ਮਿਲਦੀਆਂ ਰਹਿਣ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਵਿੱਚ ਨਵੀਂ ਇਨਫੋਰਮੇਸ਼ਨ ਦੇ ਨਾਲ। ਥੈਂਕ ਯੂ ਸੋ ਮਚ। ਲਾਈਕ ਕਰ ਦਿਓ ਵੀਡੀਓ ਨੂੰ ਇੱਕ ਵਾਰੀ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਵਾਸਤੇ ਕਾਫੀ ਬੈਨੀਫੀਸ਼ੀਅਲ ਕੰਮ ਹੋ ਰਹੇ ਨੇ ਆਪਣੇ ਐਸੇ ਚੈਨਲ ਦੇ ਉੱਪਰ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ ਅਗਰ ਤੁਸੀਂ ਨਵੇਂ ਹੋ ਤਾਂ। Thank you so much. Take care and God bless you.